मन वृत्ति एकाग्र करने लई अपना पवित्र करने लई सब गज के रखो तां श्री सतगुरु आपने भजन बाणी कीता है सवेर तो कीर्तन का रस माणिया नींद सानू धक्के आ रही मेरा भी रस जी माण लिया एक तो असी है जी दूसरी नींदर है जो आके रात में सोने एक वो नींदर है एक असी जागते सुते हुए हैं जिदे वास्ते लिखा जागत सोया जन्म गवाया बाल तन जोड़िया पया पराया बावर सोए रहे मोह कुटंब बिखाए रख पाते बिख्या कहते गुरु प्रताप सिंह सच्चे पातशाह ने किथे विद्यालय कायम किया जिदे विच बहुत सारे बच्चे पढ़ते सन जदों को मैनू याद है असीं 70 सारे मुंडे होंदे सां ते दो जाने सारे स्कूल की वारी नाल पछादा गाउंदे सन सारे स्कूल का उहदे च बहुती वारी मेरी तां कई दी वारी इकट्ठिया आउंदी सी पछादा पाउण नूं इहनूं पछादा पाउणा नहीं सी आउंदा इहनें बाटे दे पिछले पासे एक लक्कड़ दा गुला लाया सी परात थप थप के पछादा इस तरह तो वो गुले फट के बाटे से मारना तो पछादा गोल हो जाना इस तरह पछादे पका बचा वजिए बना दिता खबर ने कृपा की सू पछादे पकाने की अपने कपड़े धोन की इतों तक कि मझा गवान मसाला देना घोड़िया कम देना घोड़िया से काठियां पाया ज घोड़िया का सा समान पाना घोड़े टांगे लाना गिणिया ही नहीं जा सकती फुल जिन्या जिन्या सगल ने सू कृपा की ये नहीं कि वे सू सिखा लाया वे बहुत हद तक निपुण कर दिता है संगीत वास्ते जेडे नहीं जानकार उन्होंने ये पता है कि किड़े बंदे संगीत के जानकार ने वो सगुर के गुण गाँवते हैं भाई बहुत चंगा सिक्ख्या इन्होंने सगुर के उपदेश भी रिकॉर्ड हो जो तुम सुनो सुनोगे इन्हों तो आखोगे भी किसी सीख्या इन्होंने पर इस गल की सानू कदर नहीं सी अस समझ जो अलाप करते हैं ज ख्याल की गायकी है ये बड़ी बड़ी मशहूर है तो ये बहुत जरूरी है ये सानू आती नहीं पर जदों मौका मिले गुणिया की सभा में बैठ के गाने का बजाने का तो वो गुणिया ने यह गल आखी है भी ये चीज़ किसी को नहीं मैं बड़ी संघ आती है जो वे वे गुणी जोड़े ने बहुत मने हुए वो मेरे वर्गे आदमी ने भी गल आते हैं भी तू अपने बच्चों को इन्ना सिखाता सानू क्यों नहीं सिखाया ये बच्चे जो वे हो जाएंगे सानू संघ आएगी तो ये सगुर ने कृपा की है इसे कुनन सिंह का एक भरा चन्नन सिंह होंदा सी उन्हूं चन्ना चन्ना करके स्कूल जाते सन लूरी भी उहदा नाम आखदे सन कई बड़ा प्यारा मुंडा सी सारे स्कूल पर स्कूल दे विच ये माहौल नहीं सी भी तुसे कोई मर जाए तो उन्हूं रोई जाना पिटी जाना वो ना संगत जी शरीर छड़ गया कोई नहीं रोया स्कूल किसी ने बस जाके संस्कार करता आ गए बस कोई गल नहीं साख के महीने स्कूल के मुंडिया छुट्टियां होंगे सन वो आप अपने घर जाके आते सन साख के महीने जो छुट्टियां हुई कवि जी की गल तो मैं नहीं दसनी ये जो इकट्ठे होकर जाते सन तो किसी ने आख्या प्रशादा छको तो इन्होंने कोई की आख्या तो की गलबात हुई वो नहीं मैं दसनी है जी तो कुनर सिंह जिस वे घर गया तो उन्होंने मन से उत्थे बैठिया ही असर होया किन्ना मुंडा मर गया तो बड़ा माड़ा होया वो चाचियां ताइया रो के गल लगियां पर ये तो यही असर सगुर ने कृपा की उतों संघ समझ गए रातों रात भजिया नानकी सहारी सहारी उत्थे जाके रहा रात ये संघ समझ आया नहीं समझा भी मैं इन्होंने रल के तो दुख की सांझ कर लवा इन्हें वो संघ समझ के मारी मराओ संघ की केले निगट जो बेर
ਉੱਥੋਂ ਛੱਡ ਕੇ ਉੱਥੇ ਚਲਾ ਗਿਆ। ਮੇਰਾ ਮਤਲਬ ਇਹ ਹੈ ਕਿ ਸਤਿਗੁਰਾਂ ਨੇ ਕਿਰਪਾ ਕਰਕੇ ਇਹੋ ਜਿਹੀਆਂ ਚੀਜ਼ਾਂ ਸਾਡੇ ਅੰਦਰ ਦਿੱਤੀਆਂ ਜਿਹੜੀਆਂ ਬੜੀਆਂ ਨਾਯਾਬ ਨੇ, ਅਤੇ ਇਹ ਵੀ ਕਿਰਪਾ ਕਰ ਦਿੰਦੇ ਵੀ ਸਾਨੂੰ ਇਹਨਾਂ ਦੀ ਕਦਰ ਹੁੰਦੀ ਅਤੇ ਬਹੁਤ ਵਧੀਆ ਗੱਲ ਹੈ। ਇਹ ਦੌੜਦਾ ਹੁੰਦਾ ਸੀ, ਪੀੜ ਦਾ ਇਸ ਵੇਲੇ ਮੈਨੂੰ ਯਾਦ ਨਹੀਂ ਕਿੰਨੇ ਸੀ, ਪਰ ਬਹੁਤ ਚੰਗਾ ਦੌੜਦਾ ਸੀ। ਪੋਲ ਵਾਲਟ ਇੱਕ ਉੱਚਾ ਟੱਪਣ ਵਾਲੀ ਖੇਡ ਹੈ, ਬਾਂਸ ਨਾਲ, ਉਹਦੇ ਨਾਲ ਇਹ 11 ਫੁੱਟ ਉੱਚਾ ਟੱਪ ਜਾਂਦਾ ਸੀ। ਇਹ ਬਦਲ ਕੇ ਹੱਥ ਵਿੱਚੋਂ ਬਾਂਸ ਨੂੰ ਉੱਤੇ ਜਾ ਕੇ ਬਦਲ ਕੇ ਹੱਥ ਪਾ ਲੈਂਦਾ ਸੀ, ਜਿਹੜਾ ਬੜਾ ਮੁਸ਼ਕਿਲ ਹੈ, ਉਹ ਸਾਡੇ ਕੋਲੋਂ ਕਿਸੇ ਕੋਲ ਨਹੀਂ ਪੈਂਦਾ। 11 ਫੁੱਟ ਉੱਚਾ ਟੱਪ ਜਾਂਦਾ ਸੀ ਉਹਨਾਂ ਨੇ। ਲੰਬੀ ਛਾਲ 14 ਹੱਥ, ਜਿਹੜੀ 21 ਫੁੱਟ ਦੇ ਕਰੀਬ ਬਣਦੀ ਹੈ, ਲੀਕ ਮਾਰ ਕੇ ਪੱਧਰੇ ਥਾਂ ਤੋਂ ਅੱਗੇ ਓਨਾ ਹੀ ਥਾਂ ਗੁੜਨਾ ਜਿਹਦੇ 'ਚ ਪੈਰਾਂ ਨਾਲ ਥੋੜ੍ਹਾ ਜਿਹਾ ਵੱਧ ਥਾਂ ਹੋਵੇ, ਉੱਥੇ ਜਾ ਕੇ ਛਾਲ ਮਾਰਨੀ। ਦੂਜੇ ਮੁੰਡੇ ਡਰਦੇ ਮਾਰਦੇ ਨਹੀਂ, ਵੀ ਰਾਹ ਡਿੱਗ ਪਾਂਗੇ ਜਾਂ ਇੱਧਰ ਉੱਧਰ ਡਿੱਗ ਪਾਂਗੇ। ਅਤੇ ਇਸ ਤਰ੍ਹਾਂ ਸਤਿਗੁਰਾਂ ਨੇ ਕਿਰਪਾ ਕਰਕੇ ਇੱਥੇ ਸਾਡੀ ਸਿਖਲਾਈ ਕਰਾਈ। ਕੁਝ ਦਿਨਾਂ ਤੋਂ, ਕੁਝ ਸਾਲਾਂ ਤੋਂ ਬੜਾ ਜ਼ੋਰ ਨਾਲ ਯਾਦ ਆ ਰਿਹਾ ਕੋਈ ਸੱਚੇ ਪਾਤਸ਼ਾਹ ਕਿਰਪਾ ਕਰਨ ਦੇ, ਅਸੀਂ ਸਾਰੇ ਜਿੰਨੇ ਸਕੂਲ ਦੇ ਮੁੰਡੇ ਜਿਹੜੇ ਬਚ ਗਏ, ਕਈ ਚੜ੍ਹਾਈ ਕਰ ਗਏ ਨੇ ਗੰਗਾ ਸਿੰਘ ਵਰਗੇ ਜਿਹੜੇ ਹੈਗੇ ਨੇ, ਉਹ ਇਕੱਠੇ ਹੋਈਏ, ਕੋਈ ਪੁਰਾਣੀਆਂ ਗੱਲਾਂ ਅਸੀਂ ਕਰੀਏ, ਸਤਿਗੁਰਾਂ ਦੇ ਕੋਈ ਗੁਣ ਗਾ ਸਕੀਏ, ਕਿਸ ਤਰ੍ਹਾਂ ਸਤਿਗੁਰਾਂ ਨੇ ਸਾਡੇ 'ਤੇ ਕਿਰਪਾ ਕੀਤੀ ਹੈ। ਪਰ ਉਹ ਜੇ ਹੈ ਕਿ ਅਸੀਂ ਇੰਨਾ ਕਰ ਸਕੇ ਹਾਂ ਵੀ ਜਿਹੜਾ ਉਹਦਾ ਕਨਵੀਨਰ ਹੈ ਸੱਦਣ ਵਾਲਾ, ਉਹ ਰਜਿੰਦਰ ਸਿੰਘ ਨੂੰ ਨਿਯਤ ਕੀਤਾ, ਫਿਰ ਜਿਹੜੀਆਂ ਰਾਗ ਦੀਆਂ ਚੀਜ਼ਾਂ ਸਾਨੂੰ ਭੁੱਲੀਆਂ ਹੋਈਆਂ ਸਨ, ਹੈ ਕਿ ਉਹ ਪੰਡਿਤ ਰਜਿੰਦਰ ਸਿੰਘ ਨੂੰ ਆਖਿਆ, ਫਿਰ ਮਾਈ ਬਿਰਛ ਲਟਾਂ ਚੁੱਕ ਰਹੀਆਂ, ਇੱਕ ਬਹਾਰ ਦਾ ਇੱਕ ਬੰਦਿਸ਼ ਹੈ ਬਹਾਰ ਦੀ, ਉਹ ਭੁੱਲਦੀ ਸੀ ਉਹਨੂੰ, ਮੈਨੂੰ ਇਸ ਤਰ੍ਹਾਂ ਲੱਗਦਾ ਸਾਰੀ ਯਾਦ ਹੈ। ਇਸ ਤਰ੍ਹਾਂ ਇਕੱਠੇ ਹੋ ਕੇ ਅਸੀਂ ਉਹਨਾਂ ਨੂੰ ਇਸ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਕੋਈ ਸਾਡੇ ਕੋਲ ਹੈਗਾ ਉਹਨੂੰ ਅੱਗੇ ਸਿਖਾ ਦੇਈਏ, ਰਿਕਾਰਡ ਕਰ ਦਿੱਤਾ ਜਾਵੇ। ਉਹ ਜਿਹੜਾ ਸਮਾਂ ਲੰਘ ਜਾਂਦਾ ਉਹ ਵਾਪਸ ਨਹੀਂ ਆਉਂਦਾ, ਬੜੀ ਅਜੀਬ ਗੱਲ ਹੈ। ਜੀ ਕਰਦਾ ਵੀ ਉਸ ਤਰ੍ਹਾਂ ਦੀ ਗੱਲ ਹੋਵੇ, ਪਰ ਉਹ ਨਹੀਂ ਹੁੰਦੀ। ਹੁੰਦੀ ਇਹ ਹੈ, ਜਾ ਥਲ ਕੀਏ ਬਿਹਾਰ ਅਨੇਕਨ, ਤਾ ਥਲ ਬੈਠ ਅਬ ਕੰਕਰੀ ਚੁਣਿਆ ਕਰੇ। ਜਿਸ ਰਸਨਾ ਸੋ ਕਰੀ ਬਹੁ ਬਾਤੇ, ਤਿਸ ਰਸਨਾ ਸੋ ਚਰਿੱਤਰ ਗੁਣਿਓ ਕਰੇ। ਆਲਮ ਜੌਨ ਸੋ ਕੁੰਜਨ ਮੈਂ ਕਰੀ ਕੇਲ, ਤਹਾ ਅਬ ਸੀਸ ਤੁਨਿਓ ਕਰੇ। ਆਖਣ ਮੈਂ ਜੋ ਸਦਾ ਰਹਤੇ, ਤਿਨ ਕੀ ਅਬ ਕਾਨ ਕਹਾਣੀ ਸੁਣਿਓ ਕਰੇ। ਮੈਂ ਇੰਨੀ ਅਰਜ਼ ਕਰਕੇ ਅੱਜ ਨੌਜਵਾਨ ਮੁੰਡੇ, ਜਿਹੜਾ ਅਸੀਂ ਕੁਛ ਕਰਦੇ ਹਾਂ ਨਾ, ਆਦਮੀ ਪਾਪ ਕਰਦਾ ਤਾਂ ਉਹ ਉਹਨੂੰ ਫੁੱਲ ਜਾਂਦੇ ਨੇ, ਜਿਹੜੇ ਸਾਡੇ ਕੋਲੋਂ ਪੁੰਨਾਂ ਨਾਲੋਂ ਬਹੁਤੇ ਹੁੰਦੇ ਜਾਂਦੇ ਨੇ, ਪਰ ਜਿਹੜੇ ਪੁੰਨ ਵੀ ਸਾਡੇ ਕੋਲ ਕੋਈ ਚੰਗਾ ਕੰਮ ਵੀ ਹੁੰਦਾ, ਉਹ ਵੀ ਸਾਨੂੰ ਨਹੀਂ ਯਾਦ ਦਿੰਦਾ। ਇੱਥੇ ਕਾਕਾ ਛੋਟਾ ਆਇਆ ਬੰਗਲੌਰ ਤੋਂ, ਉਹ ਵੇਖ ਕੇ ਆਖਣ ਲੱਗਾ, ਅਸੀਂ ਤਾਂ ਬੜੇ ਨੀਵੇਂ ਨੀਵੇਂ ਜਾਪਦੇ ਹਾਂ। ਮੈਂ ਕੀ ਗੱਲ, ਕਹਿੰਦਾ ਬੜੇ ਬੜੇ ਪਾਪੀ ਜਾਪਦੇ ਹਾਂ ਅਸੀਂ ਤਾਂ। ਮੈਂ ਗੱਲ ਕੀ, ਕਹਿੰਦਾ ਇੱਥੇ ਨੌਜਵਾਨ ਮੁੰਡੇ ਆ ਕੇ ਅਤੇ 8-8 ਘੰਟੇ ਨਾਮ ਸਿਮਰਨ ਕਰਦੇ ਨੇ। ਮਤਲਬ ਉਹਨੇ ਇਹ ਗੱਲ ਆਖੀ ਆ ਕੇ, ਫਿਰ ਗੱਲ ਧਿਆਨ ਵਿੱਚ ਆਈ ਵੀ ਇਹ ਗੱਲ ਬੜੀ ਔਖੀ ਹੈ ਅੱਜ ਦੇ ਜ਼ਮਾਨੇ 'ਚ, ਨੌਜਵਾਨ ਪੜ੍ਹੇ ਲਿਖੇ ਹੋ ਕੇ ਅਤੇ ਫਿਰ ਆ ਕੇ ਨਾਮ ਸਿਮਰਨ 8 ਘੰਟੇ ਕਰਨ। ਮੈਂ ਇਹ ਅਰਜ਼ ਕਰਾਂਗਾ, ਹੋਰ ਵੀ ਜਿਹੜੀ ਸਾਧ ਸੰਗਤ ਦੇ ਇਸ ਵੇਲੇ ਦੇ ਬਹੁਤ ਸਾਰੇ ਸਰੀਰ ਆਏ ਨੇ, ਉਹਨਾਂ ਨੂੰ ਚਾਹੀਦਾ ਉਹ ਕਈ ਜਿਹਨਾਂ ਦਾ ਨਾਂ ਨਾ ਇੱਧਰ ਆਉਣ ਨੂੰ ਜੀ ਕਰੇ, ਉਹ ਫਿਰ ਇਸ ਤਰ੍ਹਾਂ ਆਖਣਾ ਸ਼ੁਰੂ ਕਰ ਦਿੰਦੇ, ਉੱਥੇ ਪ੍ਰੋਗਰਾਮ ਤਾਂ ਹੈ ਕੋਈ ਨਹੀਂ ਉਹਨਾਂ ਕੋਲ, ਉੱਥੇ ਜਾ ਕੇ ਕੀ ਕਰਨਾ। ਪ੍ਰੋਗਰਾਮ ਜਿਹਨਾਂ ਕੋਲ ਹੈਗੇ ਨੇ ਉਹਨਾਂ ਦਾ ਕੀ ਹਾਲ ਹੋ ਰਿਹਾ ਤੁਹਾਨੂੰ ਪਤਾ ਹੀ ਹੈ, ਤੁਸੀਂ ਵੇਖਦੇ ਹੋ ਸਾਰੇ ਅਖਬਾਰਾਂ 'ਚ ਪੜ੍ਹਦੇ ਹੋ। ਜਿਹੜਾ ਸਾਡੇ ਕੋਲ ਪ੍ਰੋਗਰਾਮ ਹੈ ਉਹ ਸਤਿਗੁਰਾਂ ਨੇ ਦਿੱਤਾ ਹੈ, ਉਹ ਸਭ ਤੋਂ ਵੱਡਾ ਪ੍ਰੋਗਰਾਮ ਹੈ। ਹਉ ਮੂਰਖ ਕਾਰਾ ਲਾਈਆ ਨਾਨਕ ਹਰ ਕੰਮੇ, ਸਭੇ ਗੱਲਾਂ ਵਿਸਤਰਨ ਇੱਕੋ ਵਿਸਤਰਨ ਜਾਓ। ਧੰਦਾ ਸਭ ਜਲਾਇਕ ਹੈ ਗੁਰ ਨਾਮ ਦੀਆ ਸੱਚ ਸੁਆਓ, ਆਸਾ ਸਭੋ ਲਾਇਕ ਹੈ ਇੱਕੋ ਆਸ ਕਮਾਓ। ਨਾਨਕ ਲਿਖ ਹੈ ਇੱਕ ਗੱਲ ਹੋਰ ਹਮਾ ਚੱਖਣਾ ਚਾਹ। ਉਹ ਇਸ ਨੂੰ ਚੰਗੀ ਤਰ੍ਹਾਂ ਦ੍ਰਿੜ ਕਰੋ ਆਪਣੇ ਅੰਦਰ ਕਿ ਸਤਿਗੁਰਾਂ ਦਾ ਜਿਹੜਾ ਹੁਕਮ ਹੈ, ਜਿੱਤ ਦਿਹਾੜਾ ਧਨ ਵਰੀ ਸਾਹੇ ਲਏ ਲਿਖਾਏ, ਮਲਕ ਜੇ ਕੰਨੀ ਸੁਣੀਦਾ ਮੋਹ ਦੇ ਖਾਲੇ ਆਏ। ਜਿੰਦ ਵਹੁਟੀ ਜਿੰਦ ਨਿਮਾਣੀ ਕੱਢੀ ਹੈ ਹੱਡਾ ਕੂ ਕੜਕਾਏ,
ਉਹ ਉਸੇ ਬੰਦੇ ਨੂੰ ਪਤਾ ਹੁੰਦਾ ਜਿਹਦੇ 'ਤੇ ਬੀਤ ਰਹੀ ਹੈ, ਦੂਜੇ ਨੂੰ ਨਹੀਂ ਪਤਾ ਹੁੰਦਾ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਭਰਨ ਆਏ, ਆਪਣ ਹੱਥੀ ਜੋਲ ਕਹਿ ਮੈਨੂੰ ਸ਼ਾਇਦ ਪੂਰੀਆਂ ਦੁੱਖਾਂ ਨਾ ਹੋਣ, ਕਹਿ ਗੱਲ ਲੱਗਾ ਤਾਂ ਆਏ, ਵਾਲਾ ਉਹ ਨਿੱਕੀ ਪੁਰਸਲਾਦ ਕੰਨੀ ਨਾ ਸੁਣਿਆ ਹੈ। ਫਰੀਦਾ ਕਿਹੜੀ ਪਾਬੰਦੀ, ਸਾਧ ਸੰਗਤ ਵਿੱਚ ਹੋਕਾ ਦਿੱਤਾ ਜਾਂਦਾ ਹੈ, ਇਹ ਬਾਣੀ ਦੀਆਂ ਤੁਹਾਂ ਪੜ੍ਹਦੇ ਸੁਣਦੇ ਹਾਂ, ਕਾਲ ਬਿਆਲ ਜੋ ਪਰਿਓ ਡੋਲਾ, ਮੁੱਖ ਪਸਾਰਾ ਮੀਤ, ਆਜ ਕਾਲ ਹੁਣ ਤੋਹ ਗ੍ਰਸ ਹੈ ਸਮਝ ਰੱਖ ਹੋਸੀ, ਇਹ ਹੋਕਾ ਦਿੱਤਾ ਜਾਂਦਾ। ਫਰੀਦ ਜੀ ਕਹਿੰਦੇ ਨੇ ਕਿਹੜੀ ਪਾਬੰਦੀ, ਖੜਾ ਨਾ ਆਪ ਮੁਹਾਏ, ਹੋਕਾ ਦਿੱਤਾ ਜਾਂਦਾ, ਵੇਖਿਓ ਲੁੱਟਿਆ ਨਾ ਜਾਇਓ, ਜੇਬ ਕੱਟੇ ਨੇ ਇੱਥੇ, ਇਸ ਤਰ੍ਹਾਂ ਕਰਿਓ, ਧਿਆਨ ਰੱਖਿਓ ਆਪਣੇ ਜੇਬਾਂ ਨੂੰ ਹੱਥ ਰੱਖਿਓ, ਅਤੇ ਉੱਥੇ ਆਪਣੇ ਆਪ ਨੂੰ ਆਰਾਮ ਨਾਲ ਖਲੋ ਕੇ ਅਸੀਂ ਲੁਟਾਈ ਜਾਣੀ। ਇਹਦੇ ਤੋਂ ਬਚਣ ਦਾ ਸਾਧਨ ਜਿਹੜਾ ਉਹ ਸਿਰਫ ਇੱਕੋ ਹੈ, ਜਿਹੜਾ ਸਾਨੂੰ ਸਗੁਰਾਂ ਨੇ ਦਿੱਤਾ ਹੈ, ਨਾਮ ਸਿਮਰਨ ਵਾਲਾ, ਜਿਹੜਾ ਸਾਨੂੰ ਭੁੱਲਦਾ ਜਾਂਦਾ। ਆਪਣੇ ਨੌਜਵਾਨ ਬੱਚਿਆਂ ਨੂੰ ਤਕੜੇ ਕਰੋ, ਹੁਣ ਤਾਂ ਸਾਲ ਵਿੱਚੋਂ ਚੌਥਾ ਹਿੱਸਾ ਲੰਘ ਗਿਆ ਹੋਵੇਗਾ, ਅਭੀ ਚੌਥਾ ਹਿੱਸਾ ਲੰਘ ਗਿਆ, ਚੌਥਾ ਹਿੱਸਾ ਸਾਲ ਦਾ ਲੰਘ ਗਿਆ, ਅਤੇ ਬਾਕੀ ਤਿੰਨ ਹਿੱਸੇ ਸਿਰਫ ਰਹਿ ਗਿਆ, ਇਹ ਵੀ ਇਸ ਤਰ੍ਹਾਂ ਲੰਘ ਜਾਣਾ। ਪਰ ਜਿਹੜੇ ਕਲਾਸਾਂ 'ਚ ਬੈਠ ਕੇ ਇਮਤਿਹਾਨ ਦਿੰਦੇ ਨੇ, ਕੋਈ ਨਾ ਕੋਈ ਪਾਸ ਹੁੰਦੇ ਹੀ ਨੇ, ਸੋ ਇੱਥੇ ਆ ਕੇ ਨਾਮ ਸਿਮਰਨ ਵਾਲੇ ਪਾਸੇ ਤਕੜੇ ਹੋ ਕੇ ਉੱਦਮ ਕਰੋ, ਜਿਹੜਾ ਇਸ ਵੇਲੇ ਸਾਰੀ ਦੁਨੀਆ ਨੂੰ ਬੀਨਾਸ ਨਹੀਂ, ਸਗੁਰਾਂ ਦੀ ਕਿਰਪਾ ਬਥੇਰੇ ਹੋਰ ਵੀ ਕਰਦੇ ਹੀ ਹੋਣਗੇ, ਪਰ ਸਾਡੇ ਵੇਖਣ ਮਾਤਰ ਇਹ ਚੀਜ਼ ਨਹੀਂ ਰਹਿ ਗਈ। ਕਿਸੇ ਗੁਰਦੁਆਰੇ 'ਚ, ਕਿਸੇ ਮੰਦਰ 'ਚ, ਕਿਸੇ ਮਸੀਤ ਵਿੱਚ ਤੁਸੀਂ ਜਾਓ, ਗੀਤਾ, ਕੁਰਾਨ ਸ਼ਰੀਫ ਅਤੇ ਸੁਖਮਨੀ ਸਾਹਿਬਾਂ ਦੇ ਪਾਠ ਹੁੰਦੇ ਨੇ, ਪ੍ਰਭ ਕਹਿ ਸਿਮਰਨ ਗਰਭ ਨਾ ਬਸਾ, ਪ੍ਰਭ ਕਹਿ ਸਿਮਰਨ ਦੁੱਖ ਜਮ ਨਸਾ, ਇਹ ਆਖੀ ਜਾਂਦੇ ਨੇ, ਸਿਮਰਨ ਨਹੀਂ ਕਰਦੇ। ਤੁਸੀਂ ਤਕੜੇ ਹੋ ਕੇ ਉਦਮ ਕਰੋ, ਹੋਰ ਬੱਚੇ ਆਉਣ ਜਿਹੜੇ ਜਿੰਨੇ ਅੱਗੇ 30 ਦੇ ਨੇੜੇ ਹੋਣਗੇ, ਹੁਣ ਕੁਝ ਹੋਰ ਸਰੀਰ ਸ਼ਾਮਿਲ ਹੋਏ ਨੇ ਵਿੱਚ, ਘਰ ਦੇ ਕੰਮ 'ਤੇ ਆਦਮੀ ਮਰ ਜਾਂਦਾ, ਉਦੋਂ ਪਿਛਲੇ ਚੱਲਦੇ ਹੀ ਨੇ, ਆਦਮੀ ਜਿਉਂਦਾ ਹੀ ਹੁੰਦਾ, ਤਾਪ ਚੜਿਆ ਹੁੰਦਾ, ਲੱਕ ਟੁੱਟ ਜਾਂਦਾ, ਕੋਈ ਗੱਲ ਹੋ ਜਾਂਦੀ, ਸਾਹਮਣੇ ਕੰਮ ਹੋਈ ਜਾਂਦੇ ਨੇ, ਆਦਮੀ ਕੁਛ ਨਹੀਂ ਕਰ ਸਕਦਾ ਉਹਦੇ 'ਚ, ਤਕੜੇ ਹੋ ਕੇ ਉਦਮ ਕਰੋ ਤਾਂ ਕਿ ਅਸੀਂ ਇਸ ਪਾਸੇ ਲੱਗ ਸਕੀਏ। ਅੱਜ ਸਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦਾ ਪ੍ਰਾਦਰ ਭਾਵ ਦਾ ਪ੍ਰਕਾਸ਼ ਉਤਸਵ ਹੈ ਅੱਜ, ਅਤੇ ਜਿਹੜੇ ਜਥੇਦਾਰ ਸਾਹਿਬਾਨ ਨੇ ਉਹ ਸਿਰਫ ਸਗੁਰਾਂ ਦੇ ਬਾਰੇ ਅੱਜ ਦੱਸਣ, ਅੱਜ ਉਹਨਾਂ ਦਾ ਦਿਨ ਮਨਾ ਰਹੇ ਹਾਂ ਇਸ ਦਿਨ ਦੇ ਉੱਤੇ। ਬਾਕੀ ਵੀ ਜਿਹੜੇ ਸਰੀਰ ਨੇ ਉਹ ਇਹ ਕੋਸ਼ਿਸ਼ ਕਰਨ ਕਿ ਜਿੰਨਾ ਚਿਰ ਇੱਥੇ ਰਹਿਣ, ਦੋ ਤਿੰਨ ਦਿਨ ਬਹੁਤ ਥੋੜ੍ਹੇ ਜਿਹੇ ਦਿਨ ਨੇ, ਵਿਆਹ ਦੀਆਂ ਗੱਲਾਂ, ਨਿੰਦਿਆ ਚੁਗਲੀ ਦੀਆਂ ਗੱਲਾਂ, ਈਰਖਾ ਦੀਆਂ ਗੱਲਾਂ ਛੱਡ ਕੇ, ਮਨੋਂ ਛੱਡ ਕੇ ਭਜਨ ਕਰਨ, ਨਾਮ ਸਿਮਰਨ ਕਰਨ, ਭਗੌਤੀਆਂ ਦੀ ਮਾਲਾ ਫੇਰਨ, ਕਿਸੇ ਨੂੰ ਬਾਣੀ ਕੰਠ ਹੋ ਬਾਣੀ ਪੜ੍ਹੇ, ਇਹ ਬਹੁਤ ਜ਼ਰੂਰੀ ਚੀਜ਼ ਹੈ। ਜਿਹੜੀ ਇੱਥੇ ਆ ਕੇ ਵੀ ਕੜਾਹ ਪ੍ਰਸ਼ਾਦ ਦੇ ਕੜਾਹੇ ਵਿੱਚ ਕਿਸੇ ਨੂੰ ਸੁੱਟ ਦਈਏ ਨਾ, ਅਤੇ ਉਹ ਵਿੱਚੋਂ ਨਿਕਲ ਭੱਜ ਜਾਵੇ, ਖਾ ਨਾ ਸਕੇ, ਇਸ ਤਰ੍ਹਾਂ ਦੀ ਹਾਲਤ ਬਣੀ। ਇੱਥੇ ਆ ਕੇ ਵੀ ਸਾਡੇ ਕੋਲੋਂ ਭਜਨ ਬਾਣੀ ਨਹੀਂ ਹੁੰਦਾ, ਬੁਰਿਆਈਆਂ ਵਾਲੇ ਪਾਸੇ ਮੰਨ ਜਾਂਦਾ। ਤਕੜੇ ਹੋ ਕੇ ਉੱਦਮ ਕਰੋ ਤਾਂ ਕਿ ਸਗੁਰਾਂ ਦੇ ਹੁਕਮਾਂ 'ਤੇ ਚੱਲ ਕੇ ਅਸੀਂ ਆਪਣੀ ਜੀਵਨ ਯਾਤਰਾ ਸਫਲ ਕਰ ਸਕੀਏ। ਜਿੰਨੀਆਂ ਮੈਂ ਤੁਹਾਨੂੰ ਇੱਥੇ ਕਿਰਪਾ ਕਰੋ, ਮੈਂ ਵੀ ਸਾਰੀਆਂ ਹੀ ਕਰਾਂ। ਅੰਦਰ ਜਾਣੀ ਸੋ ਤੁਸੀਂ ਨਾਲ ਖਾਓ ਨੌਜਵਾਨਾਂ ਦੇ ਭਜਨ ਕਰਨ ਵਾਸਤੇ ਇੱਥੇ ਆ ਕੇ। ਸਾਡਾ ਨਾਮਧਾਰੀ ਹੈ ਅਤੇ ਆਪਣੇ ਆਪਣੇ ਅੰਦਰ ਸੱਚੇ ਦਿਲ ਨਾਲ ਸੋਚੋ ਵੀ ਆਪਾਂ ਕਿੰਨਾ ਕੁ ਨਾਮ ਜਪਦੇ ਹਾਂ, ਅਤੇ ਉਹ ਨਾਂ ਸਾਡਾ ਉਸ ਤਰ੍ਹਾਂ ਦਾ ਹੀ ਹੋ ਗਿਆ ਜਿਸ ਤਰ੍ਹਾਂ ਬਹੁਤ ਮਾੜੇ ਤੋਂ ਮਾੜਾ ਬੰਦਾ ਹੋਵੇ ਤਾਂ ਉਹਨੂੰ ਆਖਣ ਭਲਵਾਨ ਜੀ ਇੱਧਰ ਆਇਓ ਸੀ, ਇਸ ਤਰ੍ਹਾਂ ਦੀ ਹਾਲਤ ਹੈ ਸਾਡੀ। ਅਜੇ ਬਹੁਤ ਦੂਰ ਦੀ ਗੱਲਾਂ ਨਹੀਂ, ਬਹੁਤ ਨੇੜੇ ਦੀਆਂ ਗੱਲਾਂ ਨੇ। ਭਈ ਇੱਕ ਸਿੱਖ ਨੇ ਆਖਿਆ ਵੀ ਇੰਦਰ ਨੂੰ ਬਾਰਿਸ਼ ਪਾ ਦਿਓ, ਬਾਰਿਸ਼ ਪਾਉਣੀ ਸ਼ੁਰੂ ਹੋ ਗਈ ਸਗੁਰੂ ਰਾਮ ਸਿੰਘ ਵੇਲੇ, ਸਗੁਰੂ ਪ੍ਰਤਾਪ ਸਿੰਘ ਵੇਲੇ, ਸੱਚੇ ਪਾਤਸ਼ਾਹ ਦੇ ਵੇਲੇ, ਜਹਿਦਾਰ ਅਤਰ ਸਿੰਘ ਜਿਹੜੇ ਸਨ, ਇਹ ਖੜਤਾਲਾਂ ਵਜਾਉਂਦੇ ਸਨ, ਅਤੇ ਖੜਤਾਲਾਂ ਨੂੰ ਇੰਦਰਮੋਣੀ ਆਉਂਦੇ ਸਨ। ਇੰਦਰਮੋਣੀਆਂ ਇਸ ਵਾਸਤੇ ਆਉਂਦੇ ਸਨ ਵੀ ਜਦੋਂ ਉਹ ਖੜਤਾਲਾਂ ਫੜ ਲੈਂਦੇ ਸੀ ਉਸ ਵੇਲੇ ਬਾਰਿਸ਼ ਆ ਜਾਂਦੀ। ਇੱਥੇ ਗੁਰਬਖਸ਼ ਸਿੰਘ ਹਰਸ਼ਾ ਇੱਥੇ ਆਇਆ, ਉਹਨੂੰ ਵੀ ਪੁੱਛ ਲਿਆ ਜੇ। ਗੁਰਮੁਖ ਸਿੰਘ ਖਾਰਾ ਜਿਹੜਾ ਢੋਲਕੀ ਵਜਾਉਂਦਾ ਹੁੰਦਾ, ਉਹ ਸਾਡੇ ਬੰਦੇ ਨੇ ਕਈ ਇਹ ਸੋਚਦੇ ਨੇ ਵੀ ਉੱਥੇ ਕੁਛ ਹੋਵੇਗਾ, ਉੱਥੇ ਕੁਛ ਹੋਵੇਗਾ, ਆਪਣਾ ਘਰ ਛੱਡ ਕੇ ਅਤੇ ਦੂਜੇ ਪਾਸੇ ਤੁਰੇ ਜਾਂਦੇ ਨੇ, ਇੰਨੀ ਵਧੀਆ ਚੀਜ਼ ਛੱਡ ਕੇ, ਹੀਰੇ ਛੱਡ ਕੇ ਅਤੇ ਕੌੜੀਆਂ ਮਗਰ ਤੁਰੇ ਜਾਂਦੇ। ਮੈਂ ਸਿਰਫ ਤੁਹਾਨੂੰ ਇੱਕ ਮਿਸਾਲ ਦੱਸਣ ਲੱਗਾ, ਬਹੁਤ ਮਿਸਾਲਾਂ ਨੇ ਇਸ ਤਰ੍ਹਾਂ ਦੀਆਂ। ਉਹ ਸਾਰੇ ਬੰਦੇ ਜਿਉਂਦੇ ਨੇ ਜੇ, ਗੁਰਮੁਖ ਸਿੰਘ ਖਾਰਾ ਜਿਹੜਾ ਢੋਲਕੀ ਵਜਾਉਂਦਾ ਉਹ ਵੀ ਇੱਥੇ ਆਇਆ, ਅਤੇ ਇਹਨੂੰ ਬੁਖਾਰ ਹੋ ਜਾਂਦਾ ਸੀ,
एक साधु जटा वाला इन्हां दे घर आउंदा जांदा सी। ते इहदे माता ने जो साधु आया उन्हूं मंजे, वो मंजे ते बैठा ते उहदे अगे लम्मा पा दिता भई सां जी इहनूं बुखार नहीं छड़दा। उस साधु ने इहदे ढिड ते चरण ला के ना आख्या भी अज तो इहनूं बुखार नहीं होणा। वो पुछ लिओ उहनूं अजे तक बुखार नहीं होया, हुण उहदी 40-50 साल दी उमर हो गई होणी है। इन्नी करने वाला साधु दूजे पासे जहेदार आदर सिंह उन्होंने दवान लाया। उ साधु जिहड़ा सी एक मंजे ते जां तख्त पोश ते किसे उच्चे थां बैठा नेड़े पैड़ी उहदे विच ते सिखां ने आख्या जहेदार जी उन्होंने आखीए भी भुंजे उतर जाण उत्थे दवान कीर्तन हुंदा इत्थे। जहेदार ने आख्या भी कानू आखना रहण दिओ। फिर भी कुछ सिखा ने जाके उन्हों आख्या पर वो साधु ने ना मने, दो दो जने सारो उन्हें संतों का नाम बग्गा सिंह थी। जहेदार ने दवान लाया तो उन्होंने उन्होंने अर्ज की गई भी तुम सी खड़ताल फड़ो। उन्होंने आख्या इस तरह नहीं फड़नी है, जो कोई गल आएगी अंदर फिर फड़ांगा। फिर उन्होंने खड़ताल फड़िया, खड़ताल फड़ के दे नाल ही गल आखती साध संगत जी हुण उठ्यो कोई ना, बारिश आएगी। कोई आसार नहीं सन बारिश के उस वेले। दवान लग्या लगाया फिर बारिश इन्ने जोर नाल आई भई दस सिंह भी बैठे रहे सारे। वो जिहड़ा साधु से उत्थे बैठा होया बग्गा सिंह वह उत्तों डिग्गिया मंजे तो लिटदा लिटदा दवान दे विच आ के जहेदार अतर सिंह दे कोल आ गया। कोल आ के ना इस तरह बैठ के वह दसदे ने उन्हें इस तरह जहेदार वाल वेख्या। तो जहेदार अतर सिंह जिन्हें वेख्या उन्होंने पता है वो बड़े जोर नाल अखां खोल के सलांदे सी बह जा इत्थे। वो फिर साधु उत्थे बैठ गया, उन्होंने भजन दे दिता। आ गुरबख्श सिंह हरशाह जिहड़े इन्हें उहदी जड़ावां खोल खोल के ते वक्रे वक्रे केस कीते सन। मेरा सिर्फ कहने का मतलब यह है भी इन्नी करनी वाले जिहड़े ने ना वो नाम सिमरन तो सतगुरु राम सिंह दे सिखां तो उच्चे नहीं, नीवे ने। वह बंदे बहुत उच्चे ने जिन्हों को एड्डी वड्डी करनी है, करनी वाले साध नवा लिया अपनी करनी फिर नहीं विखाते। पाओ भगत कर नीच सदाए तो नानक मुख अंतर पाए। तो तुसी बच्चों के नाल खाओ, जेडे बच्चे इतने नाम सिमरन में होना जाच आए मर्यादा किमें रखनी है, हाथ किमें मांजने ने, कूकपना है की है। जो बाहर जाइए ना कई मुंडे आ के आते जी सानू कई आह सवाल करते हैं, कोई आह सवाल करते हैं, जवाब की देना जवाब हूँ उतो की उन्होंने घोल के कागज प्या दिता जाए। आना तो है नहीं कदे इतने साध संगत बैठना नहीं, साध संगत कब होनी की नहीं रचे धंधा झूठ वाली गल होनी। सो तकड़े होकर उदम करो, बच्चों के नाल खाओ इतने भजन बाणी करने वास्ते। सारे तो तेल नहीं पाते, अपना तेल आने सेवा करने वास्ते आए हैं इतने, तेल नहीं पैसे तेल के पैसे नहीं लेने बहुत जोर। फिर इतों तक एक फाजिलका तो आए धोतियां बदियां उन्होंने है नामधारी ने, वो गड्डी छड के इतने चले गए। उन्हें कहा साड़ी लोड हो सू सद लो नहीं तो गड्डी ठीक है तेरे को। होर भी इस तरह ही कारा छड के चले जाते हैं। ये बहुत वड्डी सेवा है उन्होंने जी इतने आके करते हैं। हुण ये भी नाल कृपा करो भी नाम लिखाओ तो इतने भर्ती होवो। अगे 30 बने तो हुण वेखदे आं भी जे दो बार 30-30 होर हो जाए तो 90 हो जाएंगे। बड़े साल हो गए ने गुरु प्रताप सिंह सच्चे पातशाह के हुंदिया पाकिस्तान बनन तो हो सकता है 15-20 साल पहले की गल हो गई। और मैनू याद नहीं आते हो जे पतवंते सज्जन बहुत सारे कई इकट्ठा विच जो होले दे मेले का इकट्ठ हुंदा सी उत्थे बैठ के ये विचार हुंदे सी स्कूल चाहिए अपना। पर वो विचार इस तरह के सन भी स्कूल चलाइए तो सरकार को मदद लईए जिस तरह दूजे आम स्कूल चलते हैं। सतगुरु प्रताप सिंह जी ने विचार पसंद नहीं समझते। सतगुरु ने ही कृपा की है कि निर्मल सिंह इतने लैंदा जिहड़ियां साडियां गल्लां सन उन्हें जिहड़ा पहलों स्कूल का विधान लिखा है वो सारा पढ़िया मैं पहलों से सुनाया उन्होंने। उसे से कोई इस तरह की गुंजाइश नहीं लगी कि मैं उन्होंने आखा भी यह नहीं सी पाना यह पाना चाहिए। जो सानू चाहिए सी उन्होंने अपने आप किया।
बड़ी लगन है उन्होंने। साढ़े भी कई बच्चे ये गल आते हैं, अपने बच्चे जोड़े ने वो थले बैठ के पढ़ते हैं, अगर डेस्क आदि उन्होंने। साढ़े भी बच्चे कई आते हैं भी अच्कल तो सवाना बड़ा गल लग गया, कुर्सियां चाहिए ने। जिस तरह के विचार ने उस तरह के वो प्रकट करता, जिस तरह की पढ़ाई पढ़ता है, जिस तरह की सोभत रहा, वो असर धुप्पे बंदे खिलार दौ थोड़े चेर तत्ता हो जाएगा, उन्होंने छावे खिलार दौ थोड़े बच्चे छां की संगत का ठंडा हो जाएगा। जिस तरह के संगत होंगी है वो मुताबक विचार आदमी के बनते हैं। जी गल मैं तुम्हें अगे भी आना कई बार अज या कल सवेरे भी आखी थी, ये कसूर बच्चों का नहीं हों, कसूर माता पिता का साडा हों कि असी बच्चों उस तरह ही नहीं पाते। वर्मा जी ने भी अजो गल आखी है कि ये जो गलतियां तो साड़िया ने बच्चों दिन ने, बच्चों जो पावे उन्होंने चुप करके पै जाए अखा मीट के, जिस तरह हम तुम वर्मा जी तो सुनिया ही है कि उन्होंने ये लड़ नहीं भी मैं को वाह आखे ज ना आखे, सू कोई दात दे ना दे, आराम अपने राह तुरे जाते हैं। तो ये सानू भी सिक्ख्या लेनी चाहिए है कि असी ये तो चाहते हैं कि बच्चे का दिमाग जोड़ा है वो बचपन बड़ा छोटा दिमाग हों, वा होकर बड़ा दिमाग जोड़ा वो तगड़ा हो जाता, वधिया हो जाता। पर जी यह दिमाग है ना जिसे इधरों उधरों उन्हें बच्चे ने नहीं वेखना, सगुरु कृपा करे सानू भी यह दिमाग मिले तो आराम अगे जा सकिए ठीक राह देते। प्रोग्राम तो सुनिया ही है और ये जरूरी लोड़ जी है इस चीज़ की है भाई, नामधारी बच्चे जरूर आने स्कूल के ताकि अगों बच्चे जोड़े ने वो ठीक राह से आ जा। बच्चों ने ही साडा अगा बनाना, भविष्य साडा जोड़ा वो उन्होंने सिर तो बनना है। बच्चों तुम ठीक राह से लियाओ, ठीक राह से लियाने का तरीका यह जो हम वेख्या ये हम कि गल की घाट है तुहाडे सामने है सारी चीज़। उच्ची तो उच्ची विद्या संगीत की, उच्ची तो उच्ची विद्या धर्म की, उच्ची तो उच्ची विद्या जी है वो देश प्रति कौम प्रति सारी गल की तुम सुन ली है। बच्चे इतने भेजने वास्ते बड़े संकोच करते हैं, मैंने इस तरह जापता बच्चे तो बथेरे आने के पैसे भी हैं, वो पैसे गलत थान से टीवी से लग गए हैं। टीवी से पैसे लाने माड़े नहीं, पर जो सिर्फ खेड वेखी जाए जो कोई ऐसा प्रोग्राम धार्मिक प्रोग्राम कोई वेख्या जाए, पर जो टीवी के दुआले एक टीवी है पांच सात दस घर के बच्चे तो तगड़े बंदे भी आके उदों आके बह जाए, जिस वे फिल्म चलती हो तो घर वाले फिल्म ला दें तो फिर उसे की रह जाना साडा। जे एक आदमी पचास फुट उच्चा चुके खिलारता जाए वो गल में एक रस्ता पाया हो जड़ा का झटका दो फट आ जाएगा थले, बजे ज ना बजे नहीं पता लेकिन वो बहुत छेती थले आएगा। इस तरह ही ये झटका सानू लगता है साढ़े मन से साथ समझ रेंदे ही ठीक रेंदे, हर एक अपने अपने मन का पता है। इतने बैठ के भी कई बार साढ़े बड़े गलत विचार हो जाते हैं, अशरदा हो जाते हैं, होर बार की भावना साढ़े सन तंग कर दें आके साढ़े अंदर वो चीज़ा आदि ने जिड़िया बाणी गुरु अमरदास जी ने लिखा है, ये रसना तू अनरस राज रही तेरी प्यास न जाए, तेरी प्यास न जाए होर तो किता जिस चिर हर रस पल्ला न पाए, ये तृष्णा बिरले की बुझिए कोट जोरे लाख करोरे मन न हो रहा परा परा ही गुरु जी है। इस पासे साडा मन जाता बड़ा तगड़ा होकर, तो तुसी अपने बच्चे स्कूलों में दाखिल कराओ। अपने इन स्कूलों जो उत्थे दिल्ली में शहीद बिशन सिंह मेमोरियल स्कूल है, भावें वे असं रिहायशी नहीं स्कूल रखिया, फिर रिहायशी स्कूल भी है, उरे भी बच्चे एक हिंदू परिवार बड़े धनवान उन्होंने जो मैं भूलता नहीं तो गुरु हर कृष्ण पब्लिक स्कूल चो या किसी होर तकड़े अंग्रेजी माध्यम के स्कूल चो कढ गए बच्चे साढ़े स्कूल पा दिए। वो अगले साल या उदू अगले साल एक होर बच्चा लैके आए तो उन्होंने पूछा किसी ने भी तुम वो एडे वे स्कूल चो इतें क्यों लिया के पाया बच्चा, उन्होंने आख्या असं इतने बच्चा पाया लिया के इस वास्ते कि असी वेखते हैं कि तुहाडे स्कूल विच लड़कियां जिहड़ियां ने सिर ते चुन्नियां लैंदियां ने, उन्हां दे पहरावे बड़े सादे ने, बच्चों के बड़े सादे पहरावे ने, भारतीय पहरावे ने, भारतीय सभ्यता जिहड़ी है उन्हां दे विच प्रवृत्त हो रही है। असां इस वास्ते उस स्कूल चो लिया के इधर पाए ने, जिहड़े खुले ने उह ते लिया के इधर पाउण,
ਇਹ ਗੱਲ ਕਰਦੇ ਮੈਨੂੰ ਸੰਗ ਵੀ ਆਉਂਦੀ ਹੈ, ਗੱਲ ਵੀ ਬੜੀ ਮਾੜੀ ਹੈ ਵੈਸੇ। ਦੱਸਦੇ ਨੇ ਕਿ ਕੁਛ ਬੱਚੇ ਉੱਥੇ ਦਿੱਲੀ ਵਿੱਚ ਇਸ ਤਰ੍ਹਾਂ ਦੇ ਮਾਤਾ ਪਿਤਾ ਜਿਹੜੇ ਬੱਚੇ ਦੇ ਠੀਕ ਨੇ ਉਸ ਤਰ੍ਹਾਂ ਹੀ ਨੇ, ਉਹ ਕਰਦੇ ਨੇ ਜਿਸ ਵੇਲੇ ਬੱਚਾ ਸਕੂਲੋਂ ਆਉਂਦਾ ਨਾ, ਜਿੰਨਾ ਚਿਰ ਬੱਚਾ ਸਕੂਲ 'ਚ ਰਹਿੰਦਾ ਉਸ ਵੇਲੇ ਤਾਂ ਠੀਕ ਵਰਦੀ ਪਾਉਂਦਾ ਘਰ ਵਿੱਚ ਖੇਡਣ ਵਾਸਤੇ, ਉਹਨੂੰ ਫਿਰ ਉਹ ਦੂਜੀ ਵਰਦੀ ਪਾ ਦਿੰਦਾ ਵੀ ਇਸ ਵੇਲੇ ਤਾਂ ਨਹੀਂ ਸਕੂਲ 'ਚ ਹੈਗਾ। ਫਿਰ ਉਹਨਾਂ ਨੂੰ ਇਹ ਜਾਪਦਾ ਵੀ ਇਹ ਬੜਾ ਗਲਤ ਕੰਮ ਹੋ ਗਿਆ ਜਿਹੜਾ, ਯਾਨੀ ਜਿਸ ਤਰ੍ਹਾਂ ਨਾ ਕਲਯੁੱਗ ਦੇ ਅਸਰ ਨਾਲ ਅਸੀਂ ਸਮਝਦੇ ਹਾਂ ਜੇ 10 ਸਾਲ ਦਾ ਬੱਚਾ ਹੋ ਗਿਆ ਤਾਂ ਉਹਨੂੰ ਅਸੀਂ ਆਖਾਂਗੇ 10 ਸਾਲ ਵੱਡਾ ਹੋ ਗਿਆ, ਅਸਲ ਵਿੱਚ 10 ਸਾਲ ਛੋਟਾ ਹੁੰਦਾ। ਜੇ ਉਹਦੀ 70 ਸਾਲ ਉਮਰ ਹੈ ਜਾਂ 100 ਸਾਲ ਉਮਰ ਹੈ ਤਾਂ ਉਹਦੇ 'ਚੋਂ 10 ਗਏ ਤਾਂ 90 ਸਾਲ ਦਾ ਉਹ ਛੋਟਾ ਹੋ ਗਿਆ, 10 ਸਾਲ ਕਿ ਵੱਡਾ ਹੋ ਗਿਆ। ਬਾਣੀ 'ਚ ਕਬੀਰ ਜੀ ਨੇ ਲਿਖਿਆ, ਜਨਨੀ ਜਾਨਤ ਸੁਤ ਬੜਾ ਹੋਤ ਹੈ, ਇਤਨਾ ਕੋ ਨਾ ਜਾਣਾ ਜੇ ਦਿਨ ਦਿਨ ਅਵਧ ਘੱਟਦਾ। ਇਸੇ ਤਰ੍ਹਾਂ ਹੀ ਸਾਡੇ ਮਨ ਜਿਹੜੇ ਨੇ ਪੁੱਠੇ ਪਾਸੇ ਨੂੰ ਲੱਗ ਗਏ ਨੇ, ਤਾਂ ਅਸੀਂ ਸਮਝਦੇ ਹਾਂ ਕਿ ਉਹ ਵਰਦੀ ਚੰਗੀ ਹੈ ਜਿਨ੍ਹਾਂ ਨੇ ਸਾਡਾ ਲਹੂ ਪੀਤਾ, ਸਾਡੇ ਬਹੁਤ ਸਾਰੇ ਬੰਦਿਆਂ ਨੂੰ ਸਮੁੰਦਰਾਂ 'ਚ ਡੋਬ ਕੇ ਮਾਰਿਆ, ਫਾਸੀਆਂ 'ਤੇ ਚਾੜਿਆ ਅਤੇ ਤਲਵਾਰਾਂ ਨਾਲ ਕੱਟ ਕੱਟ ਕੇ ਜਰਾ ਜਰਾ ਕਰਕੇ ਸੁੱਟ ਦਿੱਤਾ। ਅਸੀਂ ਉਹਨਾਂ ਦੀ ਵਰਦੀ ਨੂੰ ਬੜਾ ਚੰਗਾ ਸਮਝਦੇ ਹਾਂ, ਤਾਂ ਇਹ ਸਾਡੀ ਗਲਤੀ ਹੈ, ਭੁੱਲ ਹੈ। ਤੁਸੀਂ ਤਗੜੇ ਹੋ ਕੇ ਆਪਣੇ ਬੱਚਿਆਂ ਨੂੰ ਇੱਥੇ ਦਾਖਲ ਕਰਾਓ, ਆਪਣੀ ਭਾਵਨਾ ਨੂੰ ਠੀਕ ਕਰੋ ਕਿ ਇਹ ਸਾਡੀ ਚੀਜ਼ ਜਿਹੜੀ ਬਹੁਤ ਵਧੀਆ ਹੈ। ਇਹਦੇ ਵਿੱਚ ਨੁਕਸ ਕੱਢਣ ਵਾਲੇ ਪਾਸੇ ਬੜਾ, ਉੱਥੇ ਸਾਡੇ ਵਿਚਾਰੀ ਬੀਬੀ ਪ੍ਰਿੰਸੀਪਲ ਜਿਹੜੀ ਹੈ ਦਿੱਲੀ ਵਿੱਚ, ਉਹਨੂੰ ਕਾਫੀ ਕਠਿਨਾਈਆਂ ਸਾਡੇ ਆਪਣੇ ਵੱਲੋਂ ਹੀ ਆ ਰਹੀਆਂ ਨੇ। ਮੈਂ ਨਹੀਂ ਸੀ ਬੱਚਾ ਰਹਿਣ ਦੇਣਾ, ਮੈਂ ਇਸ ਤਰ੍ਹਾਂ ਕਹਿੰਦਾ ਨੇ ਤੂੰ ਇਸ ਤਰ੍ਹਾਂ ਕੁਝ ਕੀਤਾ, ਇਸ ਤਰ੍ਹਾਂ ਕੁਝ ਕੀਤਾ। ਉਹੀ ਮਸਲੇ ਸਾਡੇ ਘਰ ਦੇ ਆਪਣੇ 6-7 ਜੀਆਂ ਵਿੱਚ ਹੁੰਦੇ ਨੇ, ਉਸ ਮਸਲੇ ਨੂੰ ਬਾਹਰ ਕਦੇ ਨਹੀਂ ਕੱਢਦੇ, ਅਸੀਂ ਉੱਥੇ ਹੀ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਤੁਹਾਡਾ ਵੱਡਾ ਪਰਿਵਾਰ, ਇਹਦੇ ਸਾਰੇ ਮਸਲੇ ਆਪਣੇ ਹੱਲ ਕੀਤੇ ਜਾਣੇ ਚਾਹੀਦੇ ਨੇ, ਇਹਦੇ ਉੱਤੇ ਨੁਕਤਾਚੀਨੀ ਕਰਕੇ ਉਹਨਾਂ ਨੂੰ ਉਹਨਾਂ ਦੇ ਅੱਗੇ ਮਸਲੇ ਨਹੀਂ ਖੜ੍ਹੇ ਕਰਨੇ ਚਾਹੀਦੇ, ਤਕਲੀਫਾਂ ਨਹੀਂ ਦੇਣੀਆਂ ਚਾਹੀਦੀਆਂ ਉਹਨਾਂ ਨੂੰ। ਜਿਹੜੇ ਪਰਉਪਕਾਰ ਕਰਕੇ, ਮੈਨੂੰ ਪਤਾ ਮੈਂ ਬੀਬੀ ਬੇਅੰਤ ਨੂੰ ਕਿਸ ਤਰ੍ਹਾਂ ਦੂਜੇ ਸਕੂਲ 'ਚੋਂ ਲਿਆ ਕੇ ਇੱਥੇ ਲਾਇਆ, ਅਤੇ ਉਹ ਵਿਚਾਰੀ ਨੂੰ ਉੱਥੇ ਬੜਾ ਤਕਲੀਫ ਆ ਜਾਂਦੀ ਕਈ ਵਾਰ। ਇਸੇ ਤਰ੍ਹਾਂ ਹੀ ਇੱਥੇ ਜਿਨ੍ਹਾਂ ਨੇ ਪ੍ਰਬੰਧਕਾਂ ਨੇ ਪ੍ਰਬੰਧ ਕੀਤਾ, ਜਿਨ੍ਹਾਂ ਨੇ ਅਰਦਾਸ ਵਗੈਰਾ ਬਲਕਾਰ ਸਿੰਘ ਹੋਰਾਂ ਨੇ ਧਾਰਮਿਕ ਪ੍ਰੋਗਰਾਮ ਬਹੁਤ ਵਧੀਆ ਇਹਨਾਂ ਨੂੰ ਸਿਖਾਇਆ ਬੱਚਿਆਂ ਨੂੰ, ਅਤੇ ਉਸਤਾਦ ਰਮਿੰਦਰ ਸਿੰਘ ਹੋਰਾਂ ਨੇ ਉਹ ਬੰਦੇ ਜਿਹੜੀ ਬਣੀ ਬੱਚਿਆਂ ਤੋਂ ਸੰਭਾਲ ਦੀ, ਮੇਰਾ ਖਿਆਲ ਉਸਤਾਦ ਰਮਿੰਦਰ ਸਿੰਘ ਹੋਰਾਂ ਦੀ ਹੈ। ਇਸੇ ਤਰ੍ਹਾਂ ਹੀ ਤੁਸੀਂ ਬਲਜੀਤ ਸਿੰਘ ਨੂੰ ਛੋਟੀ ਉਮਰ 'ਚ ਉਸਤਾਦ ਬਣਦਾ ਵੇਖ ਲਿਆ, ਇਹ ਸਗੁਰਾਂ ਦੀ ਕਿਰਪਾ ਦੀ ਗੱਲ ਹੈ। ਸਿੱਧੀ ਸਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਹੈ ਕਿ ਹੈ ਇੰਨੀ ਛੋਟੀ ਉਮਰ ਦੇ ਮੁੰਡੇ ਇੰਨਾ ਵਧੀਆ ਕੰਮ ਕਰ ਸਕਦੇ ਨੇ, ਕਿ ਵੱਡੇ ਵੱਡੇ ਜਿਹੜੇ ਨੇ ਉਹ ਇਹ ਗੱਲ ਆਉਂਦੇ ਨੇ ਆ ਕੇ ਭਾਈ ਸਾਨੂੰ ਆਹ ਕੰਮ ਨਹੀਂ ਆਉਂਦਾ ਜਿਹੜਾ ਤੁਹਾਡੇ ਬੱਚਿਆਂ ਨੂੰ ਆਉਂਦਾ, ਇਹ ਸਗੁਰਾਂ ਦੀ ਕਿਰਪਾ ਦੀ ਗੱਲ ਹੈ। ਪਰ ਇਹਦੇ ਸਾਨੂੰ ਇਹ ਸੋਚਣਾ ਚਾਹੀਦਾ ਕਿ ਸਿੱਧੀ ਸਗੁਰਾਂ ਦੀ ਕਿਰਪਾ ਹੈ, ਸਾਡਾ ਇਹਦੇ 'ਚ ਕੁਛ ਨਹੀਂ ਹੈਗਾ। ਜਿਸ ਦਿਨ ਅਸੀਂ ਆਪਣਾ ਸੋਚ ਲਿਆ ਨਾ, ਅਤੇ ਫਿਰ ਉਹ ਜਿਹੜੀ ਗੁਰੂ ਨਾਨਕ ਨੇ ਗੱਲ ਆਖੀ ਸੀ ਨਾ, ਉਹ ਸਾਡੇ 'ਤੇ ਉਸੇ ਵੇਲੇ ਵਰਤ ਜਾਂਦੀ ਹੈ। ਤੂੰ ਕਰਤਾ ਕਰਨਾ ਮੈਂ ਨਾ ਹੀ, ਜਾ ਹੋ ਕਰੀ ਨਾ ਹੋਈ, ਮੈਂ ਵੀ ਅੱਜ ਕਰ ਗਿਆ। ਆਪਣੇ ਸੰਤਾਂ ਦੇ ਪ੍ਰਵਚਨ ਸੁਣੇ ਨੇ, ਪਾਣੀ ਵਿੱਚ ਬਹੁਤ ਕੁਛ ਲਿਖਿਆ ਹੈ ਜਿਹੜਾ ਇਸ ਵੇਲੇ ਸਮੇਂ ਦੇ ਅਨੁਸਾਰ ਸਾਡੇ ਮਨ ਤੋਂ ਉਸਦੇ ਭਾਵ ਦੂਰ ਹੁੰਦੇ ਜਾ ਰਹੇ ਨੇ। ਪਾਣੀ ਵੀ ਬੜੀ ਵਰਤਦੇ ਹਾਂ, ਉਸਦੇ ਭਾਵ ਸਾਡੇ ਮਨ 'ਤੇ ਕੁਛ ਨਹੀਂ ਹੋ ਰਹੇ। ਅੰਤਨ ਅਗਰ ਨਾ ਕਾਬੂ ਜਾਣੀ, ਬੇਪਰਵਾਹ ਸਦਾ ਰੰਗ ਹਰਦਾ ਜਾਗੋ ਪਾਸ ਸੁਆਮੀ। ਇਹੋ ਜਿਹੇ ਸਾਧਨਾਂ ਵਾਸਤੇ ਲਿਖਿਆ ਸਾਧੂ ਦੇ ਨਾਲੀ ਦਰਬਾਰ। ਇਹੋ ਜਿਹੇ ਸੰਸਥਾ ਵਾਸਤੇ ਲਿਖਿਆ ਸਭਰਾਂ ਨੇ ਆਪ ਅਰਦਾਸ ਕੀਤੀ ਹੈ ਅੰਧ ਕੂਕ ਮੈਂ ਪਦਕ ਬੋਧ ਜਾ ਕੇ ਘੜੀ ਉਹ ਮਿੰਟ ਬਹੁਤ ਚੰਗੇ ਨੇ ਜਿਹੜੇ ਅਸੀਂ ਇਸ ਤਰ੍ਹਾਂ ਦੇ ਗੁਜ਼ਾਰੀਏ ਜਿਹਨਾਂ ਵਿੱਚ ਸਾਨੂੰ ਸਤਿਗੁਰੂ ਦੀ ਯਾਦ ਆਵੇ।
ਸਾਡਾ ਮਰਨਾ ਜਿਹੜਾ ਨਾ ਉਹ ਸਵਾਰ ਜਾਵੇ। ਇਸ ਵੇਲੇ ਅਸੀਂ ਜਿਉਣਾ ਸਵਾਰਨ ਵਾਸਤੇ ਸਾਰਾ ਕੁਛ ਕਰਦੇ ਹਾਂ, ਪਰ ਅਸੀਂ ਬਿਲਕੁਲ ਉਲਟ ਕਰਦਾ। ਜਿਵੇਂ ਇਹ ਗੱਲ ਹੈ ਨਾ, ਜਦੋਂ ਆਦਮੀ ਜਦੋਂ ਬੱਚਾ ਦਸਾਂ ਵਾਲਾ ਰਹਿੰਦਾ ਆ ਜਾਂਦਾ, ਤਾਂ ਉਹਨੇ 10 ਵਜੇ ਬੱਚਾ ਵੱਡਾ ਹੋ ਗਿਆ, 10 ਵਜੇ 10 ਵਜੇ ਛੋਟਾ ਹੋ ਜਾਂਦਾ। ਜਨਨੀ ਜਾਨਤ ਕੁਛ ਬੜਾ ਹੋਤ ਹੈ, ਇਤਨਾ ਕੁ ਨੇ ਜਾਣਾ ਹੈ। ਜਿਸ ਦਿਨ ਅਵਧ ਘੱਟ ਹੈ, ਮੋਲ ਮੋਲ ਕਰ ਅਧਿਕ ਦਾਤ ਕਰ ਬੇਗਤ ਦੀ ਜਾਂਬਰਾ ਹੋਗਾ, ਐਸਾ ਦੈਨਿਕ ਕਰਮ ਲਾਇਆ, ਕਹਿੰਦੇ ਪੂਜਾ ਜਾਂ ਬੋਇਆ ਹੈ ਮਾਇਆ। ਮਾਇਆ ਵਾਸਤੇ ਦੇ ਬੜਾ ਕੁਛ ਸੁਹਾਉਣੇ ਲੋਕਾਂ ਦੇ ਸਰੋਤਾਂ ਵਿੱਚ ਸੁਣਿਆ। ਮਾਇਆ ਕਾਰਨ ਧਾਵੀ ਉਹ ਬਹੁਤ ਜਾਣੇ, ਸਗੁਰਾਂ ਦੇ ਹੁਕਮ ਅਨੁਸਾਰ ਉਹ ਮੂਰਖ ਨੇ। ਇਹ ਨਹੀਂ ਵੀ ਪੈਸਾ ਕੋਲ ਨਾ ਹੋਵੇ, 10 ਲੱਖ ਰੁਪਈਆ ਵੀ ਕੋਲ ਹੋਵੇ ਤੇ ਟੇਕ ਨਾ ਉਸ ਪੈਸੇ ਦੀ ਹੋਵੇ। ਜੇ ਪੈਸਾ ਕੋਲ ਕੋਈ ਵੀ ਨਹੀਂ, ਟੇਕ ਪੈਸੇ ਜਿੱਥੇ ਵੀ ਰੱਖਦਾ ਹੈ ਆਦਮੀ, ਉਹਨਾਂ ਵਾਸਤੇ ਲਿਖਿਆ ਕਿ ਮਾਇਆ ਤਾਰੀ ਅੰਨਾ ਬੋਲਾ। ਇੱਕ ਆਦਮੀ ਅੰਨਾ ਹੋਵੇ ਨਾ, ਤੇ ਉਹਨੂੰ ਤੁਰੇ ਜਾਂਦੇ ਨੂੰ ਆਵਾਜ਼ ਦੇ ਦੇਵੇ ਕਿ ਇੱਥੇ ਅੱਗੇ ਟੋਆਇਆ ਜਾਂ ਉੱਚਾ ਖਾਇਆ, ਬਈ ਤੂੰ ਪੈਰ ਧਿਆਨ ਨਾ ਕਰੀ, ਉਹ ਸੰਭਲ ਜਾਂਦਾ। ਇੱਕ ਆਦਮੀ ਬੋਲਾ ਹੋਵੇ ਤੇ ਉਹ ਅੱਖਾਂ ਉਹਦੀਆਂ ਹੁੰਦੀਆਂ ਨੇ, ਉਹ ਵੇਖ ਕੇ ਸੰਭਲ ਜਾਂਦਾ। ਪਰ ਜੇ ਇਹ ਦੋਵੇਂ ਚੀਜ਼ਾਂ ਨਾ ਹੋਣ, ਸਾਡੀ ਐਸੀ ਹਾਲਤ ਹੁੰਦੀ ਜਾਂਦੀ। ਸਗੁਰਾਂ ਨੇ ਬਾਣੀ 'ਚ ਬੜਾ ਕੁਛ ਲਿਖਿਆ, ਸਗੁਰੂ ਕਿਰਪਾ ਕਰੇ ਸਾਡੇ ਮਨ 'ਤੇ ਅੰਕਿਤ ਹੋਵੇ। ਇੱਕ ਸਿੱਖ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੇਲੇ ਦਾ ਪ੍ਰਸੰਗ ਗੁਰੂ ਪ੍ਰਕਾਸ਼ 'ਚ ਲਿਖਿਆ। ਉਹਨੂੰ ਹੁਕਮ ਆਇਆ ਪਾਠ ਕਰਨ ਦਾ, ਪਾਠ ਕਰਦਾ ਕਰਦਾ ਰਾਮਕਲੀ ਰਾਗ ਜਿਸ ਵੇਲੇ ਆਇਆ ਤੇ ਉਸਨੇ ਉਹ ਗ੍ਰੰਥ ਸਾਹਿਬ ਸੰਤੋਖ ਦਿੱਤਾ, ਪਾਠ ਕਰਨਾ ਬੰਦ ਕਰ ਦਿੱਤਾ। ਸਿੱਖਾਂ ਨੇ ਅਰਜ਼ੀ ਕੀਤੀ, ਸੱਚੇ ਪਾਤਸ਼ਾਹ ਪੁੱਛਿਆ ਤੂੰ ਪਾਠ ਕਿਉਂ ਕਰਨਾ ਬੰਦ ਕਰ ਦਿੱਤਾ? ਉਹਨੇ ਆਖਿਆ ਜੀ, ਜਿਸ ਵੇਲੇ ਮੈਂ ਇਹ ਪੜ੍ਹਿਆ ਸੀ ਨਾ, ਆਨੰਦ ਪਾਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਤੁਸੀਂ ਮੇਰੇ ਅੰਦਰ ਆ ਗਏ। ਉਸ ਵੇਲੇ ਜਿਹੜਾ ਇਸ ਗੱਲ ਵਾਸਤੇ ਮੈਂ ਪਾਠ ਕਰਦਾ ਤਾਂ ਉਹ ਗੱਲ ਮੁੱਕ ਗਈ। ਇੱਕ ਟਿਕਟ ਲਈ ਹੈ ਬਸ ਚੜ੍ਹ ਕੇ ਰੁਤਕ ਜਾਣ ਵਾਸਤੇ, ਚਲੋ ਸੰਤਾਂ ਨੇ ਡੇਰੇ ਚੱਲੀਏ, ਦਰਸ਼ਨ ਕਰੀਏ, ਜਾ ਕੇ ਸੰਤਾਂ ਨੇ ਚਰਨ ਵਰਤੀਏ। ਜਿਸ ਵੇਲੇ ਰੋਹਤਕ ਆ ਗਿਆ, ਉਸ ਤੱਕ ਟਿਕਟ ਨੂੰ ਬੜਾ ਸਵਾਰਿਆ, ਕਿਤੇ ਗੁਆਚ ਨਾ ਜਾਵੇ, ਚੈੱਕ ਕਰ ਲਵੇਗਾ ਫਿਰ ਮੈਨੂੰ ਪੈਸੇ ਪੈ ਜਾਣਗੇ। ਪਰ ਉਹੀ ਟਿਕਟ ਜਿਸ ਵੇਲੇ ਉੱਥੇ ਪਹੁੰਚ ਗਿਆ ਸੀ, ਉਹਨੂੰ ਪਾੜ ਕੇ ਤੁਰਨ ਦਾ ਧਿਆਨ ਨਹੀਂ ਕਰਦਾ ਹੋਗਾ, ਕਿਉਂਕਿ ਉਹ ਸਾਹ ਪਹੁੰਚ ਗਿਆ। ਜਦੋਂ ਰਾਮ ਸਿੰਘ ਸੱਚੇ ਪਾਤਸ਼ਾਹ ਇੱਥੇ ਚੈੱਕ ਆਇਆ, ਉਹਨੇ ਕਿਹਾ ਸੱਚੇ ਪਾਤਸ਼ਾਹ ਮੈਂ ਭਜਨ ਕਰਦਾ ਸਾਂ, ਬਾਣੀ ਪੜ੍ਹਦਾ ਸਾਂ, ਤੁਹਾਡੇ ਕੋਲ ਆ ਕੇ ਇੰਨਾ ਮਨ ਅਪੁਰ ਹੋ ਗਿਆ, ਮੈਨੂੰ ਕੁਛ ਵੀ ਨਹੀਂ ਸੋਚਦਾ। ਸਗੁਰਾਂ ਨੇ ਹਮੇਸ਼ਾ ਵੀ ਤੂੰ ਜਿਸ ਗੱਲ ਵਾਸਤੇ ਕਰਦਾ ਉੱਥੇ ਪਹੁੰਚ ਗਿਆ। ਸਗੁਰਾਂ ਨੇ ਜੋ ਕੁਛ ਬਾਣੀ ਦੁਆਰਾ ਦੱਸਿਆ, ਅੱਜ ਕੋਈ ਕਿਸੇ ਨੂੰ ਇੱਕ ਟਰੈਕਟਰ ਲੈ ਦੇਵੇ, ਕੋਈ ਰੇਡੀਓ ਲੈ ਦੇਵੇ, ਕੋਈ ਕਮਰਾ ਲੈ ਦੇਵੇ, ਕੋਈ ਕੋਠਾ ਲੈ ਦੇਵੇ, ਉਹ ਕਹਿੰਦੇ ਨੇ ਬੜਾ ਪਰਉਪਕਾਰ ਕੀਤਾ। ਨਹੀਂ, ਅਸਲ ਪਰਉਪਕਾਰ ਜਿਹੜਾ ਉਹ ਸਤਿਗੁਰੂ ਹੀ ਕਰਦਾ। ਕੀ ਪਰਉਪਕਾਰ ਕਰਦਾ? ਸਗੁਰਾਂ ਨੇ ਲਿਖਿਆ, ਹਰ ਨਾਮ ਦੀਆ ਗੁਰ ਪਰ ਉਪਕਾਰੀ, ਧੰਨ ਧੰਨ ਗੁਰੂ ਕਾ ਪਿਤਾ ਮਾਤਾ। ਧੰਨ ਧੰਨ ਪਿਤਾ, ਧੰਨ ਧੰਨ ਕੁੱਲ, ਧੰਨ ਧੰਨ ਕੋਈ ਜਨਨੀ ਜਿਨ ਗੁਰੂ ਜਣਿਆ ਮਾਏ, ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ। ਇਤਿਹਾਸ ਪੜ੍ਹੋ, ਆਪ ਕਰਿਆ ਜਿਹਨੇ ਜਿੱਠਾ ਕਿਨਾ ਲੈ ਚਲਾਏ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਬਾਰੇ ਭਾਈ ਗੁਰਦਾਸ ਜੀ ਨੇ ਲਿਖਿਆ, ਵੇਦ ਅਖ ਹਾਰ ਕਰ ਰੋੜਾਂ ਦੀ ਗੁਰਕਰੀ ਵਿੱਚ ਆਈ, ਪਾਰੀ ਕਰੀ ਤਪੱਸਿਆ, ਵੱਡੇ ਭਾਗ ਅਰਥ ਬਣਾਏ। ਜਿਹੜਾ ਤਪੱਸਿਆ ਕਰਨ ਦੇ ਯੋਗ ਬਣਦਾ ਹੈ, ਤਪੱਸਿਆ ਕਰਦਾ, ਉਹ ਹੀ ਇਸ ਅਹੁਦੇ ਨੂੰ ਪ੍ਰਾਪਤ ਹੁੰਦਾ ਹੈ, ਗੁਰਬਾਣੀ ਅਨੁਸਾਰ, ਇਤਿਹਾਸ ਅਨੁਸਾਰ। ਤੋ ਤੁਸੀਂ ਹੁਣ ਵੇਖ ਲਓ ਬਈ ਸੁਖਮਨੀ ਸਾਹਿਬ ਦੇ ਪਾਠ ਕਿੰਨੇ ਹੁੰਦੇ ਨੇ। ਇੱਕ ਇੱਕ ਮਹੱਲੇ ਵਿੱਚ ਇੱਕ ਵਾਰ ਅਖਬਾਰ ਪੜ੍ਹਿਆ ਸੀ, ਕੋਈ ਸਾਲ ਹੋ ਗਏ ਨੇ, ਇਹ ਮੈਨੂੰ ਯਾਦ ਨਹੀਂ, ਅਖਾਲੀ ਪੁਸਤਕਾ ਜਾਂ ਅਜੀਤ ਅਖਬਾਰ ਵਿੱਚ ਕਿਤੇ ਲਿਖਿਆ ਹੋਇਆ ਸੀ, ਜਲੰਧਰ ਦੇ ਕੋਈ ਇਲਾਕਾ ਹੈ, ਉਹਦੇ ਵਿੱਚ ਕਿੰਨੇ ਹੀ ਗੁਰਦੁਆਰੇ ਨੇ, ਉੱਥੇ ਸਾਰੇ ਸਪੀਕਰ ਲਾ ਕੇ ਬਹੁਤ ਜ਼ੋਰ ਨਾਲ ਪਾਠ ਕਰਦੇ ਨੇ, ਅਤੇ ਬਹੁਤ ਸਾਰੇ ਆਦਮੀ ਬਿਮਾਰ ਬੇਅਰਾਮ ਹੁੰਦੇ ਨੇ, ਅਤੇ
ਪੜ੍ਹਨ ਵਾਲਿਆਂ ਨੂੰ ਬੜੀ ਮੁਸ਼ਕਲ ਆ ਜਾਂਦੀ ਹੈ। ਅਤੇ ਕਹਿੰਦੇ ਨੇ ਕਿ ਇੰਨੇ ਗੁਰਦੁਆਰੇ ਨੇ ਉੱਥੇ ਲੋਕਾਂ ਨੂੰ ਜਿਹੜਾ ਮੁਸ਼ਕਲ ਆ ਜਾਂਦੀ ਬਾਹਰ ਬੈਠੇ ਹੁੰਦੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿਹੜਾ ਕਿਹੜਾ ਗੁਰਦੁਆਰੇ ਕਿਹੜੀ ਬਾਣੀ ਪੜ੍ਹੀ ਜਾ ਰਹੀ ਹੈ। ਸਰ ਉੱਥੇ ਕੀ ਸੁਖਮਨੀ ਸਾਹਿਬ ਨੇ ਲਿਖਿਆ ਕੀ ਹੈ, ਪ੍ਰਭ ਦਾ ਸਿਮਰਨ ਗਰਭ ਨਾ ਬਸਾ, ਪ੍ਰਭ ਦਾ ਸਿਮਰਨ ਭੂਖ ਜਮ ਨਸਾ। ਇਹ ਦੋਵੇਂ ਸੁਖਾਈ ਨਾ ਤਾਂ ਪ੍ਰਭ ਦਾ ਸਿਮਰਨ ਹੈਗੀਆਂ, ਨਾ ਇਹ ਗਰਭ ਹੈ, ਨਾ ਇਹ ਦੁੱਖ ਹੈ, ਨਾ ਇਹ ਜਮ। ਇਹ ਦੱਸਿਆ ਕਿ ਐਸਾ ਕੀਤਿਆਂ ਇਹ ਕੰਮ ਹੋ ਸਕਦਾ। ਤੁਸੀਂ ਹੁਣ ਇਹ ਵੇਖੋ ਵੀ ਸਾਡੇ ਕਿੰਨੇ ਗੁਰਦੁਆਰੇ ਨੇ, ਮੰਦਰ ਨੇ, ਮਸੀਤਾਂ ਨੇ, ਜਿਹਨਾਂ ਵਿੱਚ ਸਿਮਰਨ ਹੁੰਦਾ, ਜਿਹਨਾਂ ਵਿੱਚ ਬੈਠ ਕੇ ਇਹ ਕੰਮ ਕਰਿਆ ਜਿਹੜਾ ਉੱਥੇ ਲਿਖਿਆ। ਇੰਨਾ ਉਹਦੇ ਵਾਸਤੇ ਲਿਖਿਆ ਕਿ ਉਹਦੇ ਬਰਾਬਰ ਕੋਈ ਚੀਜ਼ ਨਹੀਂ। ਮੈਂ ਇੱਥੋਂ ਸੁਣਿਆ ਰਾਮ ਨਾਮ ਹੋਰ ਮੈਂ ਗਏ ਹੋ ਜਾਕਾ ਕੰਮ ਨਹੀਂ, ਕੋਈ ਉਹਦੀ ਕੋਈ ਬਰਾਬਰੀ ਨਹੀਂ। ਬਹੁਤ ਵੱਡੀਆਂ ਵੱਡੀਆਂ ਗੱਲਾਂ ਲਿਖੀਆਂ ਨੇ, ਅਸੀਂ ਐਵੇਂ ਭੱਜੇ ਫਿਰਦੇ ਹਾਂ ਲੋਕਾਂ ਦੇ ਮਗਰ। ਜੇ ਅਸੀਂ ਉਹ ਪੜ੍ਹ ਲਈਏ, ਜੇ ਉਹਦੇ 'ਤੇ ਅਮਲ ਕਰ ਲਈਏ, ਅਸੀਂ ਲਿਖਿਆ ਸੋ ਐਸਾ ਹਰ ਨਾਮ ਜਪਿਆ ਮਨ ਮੇਰੇ ਜੋ ਸਭਨਾ ਉਪਰੋਕਤ ਚਲਾਏ, ਸੋ ਐਸਾ ਹਰ ਨਾਮ ਜਪਿਆ ਮਨ ਮੇਰੇ ਜੋ ਅੰਤੀ ਅਸਰ ਲੈ ਚਲਾਏ। ਜਿਸ ਗੱਲ ਵਾਸਤੇ ਸਾਰੀ ਦੁਨੀਆਂ ਆਦਮੀ ਭਾਵ ਮਾਰਦਾ, ਸੋ ਐਸਾ ਹਰ ਨਾਮ ਜਪਿਆ ਮਨ ਮੇਰੇ ਜੋ ਮਨ ਕੀ ਤ੍ਰਿਸ਼ਨਾ ਸਭ ਭੁੱਖ ਲਵਾਏ। ਸੋ ਇਹ ਚੀਜ਼ ਜਿਹੜੀ ਹੈ ਅਸੀਂ ਕਿਰਪਾ ਕਰੇ, ਮੈਂ ਨਹੀਂ ਆਉਂਦਾ ਵੀ ਜੋ ਕਿਸੇ ਨਾਮਧਾਰੀ ਜਪਦੇ ਨੂੰ ਜਪੋ, ਜੋ ਜੋ ਕਿਸੇ ਆਪਣੀ ਆਪਣੀ ਪੀੜ੍ਹੀ ਚੜ੍ਹਿਆ ਚੜ੍ਹੋ, ਪਰ ਸਿਮਰਨ ਵਾਸਤੇ ਸਾਰਿਆਂ ਨੇ ਹੁਕਮ ਦਿੱਤਾ ਅੰਮ੍ਰਿਤ ਵੇਲੇ ਦਾ ਵੇਲਾ। ਕੋਈ ਤੁਹਾਨੂੰ ਬਸ ਇਹ ਗੱਲ ਨਹੀਂ ਆਪਣੀ ਗੱਲ ਦੇ ਝੂਠ ਬੋਲੋ, ਚੋਰੀ ਠਗੀ ਕਰੋ, ਪਰ ਅਸੀਂ ਸਾਡੇ ਕੋਲੋਂ ਇਹ ਕੰਮ ਛੁੱਟਦਾ ਜਾਂਦਾ। ਸਗੋਂ ਕਿਰਪਾ ਕਰੇ, ਮੈਂ ਹੁਣ ਆਪਣੇ ਆਪ ਨੂੰ ਇਹ ਯੋਗ ਨਹੀਂ ਸਮਝਦਾ ਕਿ ਮੈਂ ਇਹ ਗੱਲ ਆਖਾਂ, ਕਿਉਂਕਿ ਨਾਮ ਜਪਣਾ ਤਾਂ ਸਗੁਰਾਂ ਨੇ ਇੰਨਾ ਨਾਮ ਜਪ ਕੇ ਵੀ ਇਹ ਗੱਲ ਆਖ ਦਿੱਤੀ ਕਿ ਕਿਆ ਮੋਹ ਲੈ ਬੋਲਦਾ ਗੁਣ ਕੇ ਗੁਣ ਨਾਮ ਜਪਿਆ। ਸੋ ਇਹਦੇ ਵਾਸਤੇ ਹੀ ਲਿਖਿਆ ਕਿ ਹੋਰ ਝੂਠ ਬੋਲਣ ਵਾਸਤੇ ਕਿਸੇ ਥਾਂ ਨਹੀਂ। ਇਹਦੇ ਵਾਸਤੇ ਲਿਖਿਆ ਕਿ ਭਾਵ ਭਗਤ ਕਰ ਨੀਚ ਸਦਾਏ ਸੋ ਨਾਨਕ ਲੋਕ ਸਰਕਾਰ। ਪਰ ਅਸੀਂ ਕਰਦੇ ਤਾਂ ਹੈ ਨਹੀਂ, ਅਸੀਂ ਦੱਸਦੇ ਹਾਂ ਅਸੀਂ ਭਾਵ ਭਗਤ ਕਰਦੇ। ਇਹ ਸਾਡੇ ਵਿੱਚ ਹੁਣ ਆਈਆਂ ਨੇ, ਸਾਡਾ ਨਾਂ ਹੈ ਨਾਮਧਾਰੀ, ਅਸੀਂ ਕਿੰਨਾ ਕੁ ਨਾਮ ਜਪਦੇ ਹਾਂ ਇਹ ਸਾਨੂੰ ਪਤਾ ਹੈ। ਇਹ ਸਭ ਨੂੰ ਕਿਰਪਾ ਕਰੇ, ਜਿਵੇਂ ਸਾਡਾ ਨਾਮ ਪਿਆ ਇਸ ਨੂੰ ਸਫਰਾ ਕਰਨ ਵਾਸਤੇ ਸਾਡੇ 'ਤੇ ਕਿਰਪਾ ਹੋਵੇ ਵੀ ਅਸੀਂ ਸਵੇਰੇ ਉੱਠ ਕੇ ਨਾਮ ਜਪੀਏ ਅਤੇ ਭਜਨ ਬਾਣੀ ਕਰੀਏ, ਅਤੇ ਲੋਕਾਂ ਨੂੰ ਇਹ ਆਖੀਏ ਕਿ ਇਹ ਰਸਤਾ ਠੀਕ ਹੈ ਜਿਸ ਨਾਲ ਜਿਸ ਤਰ੍ਹਾਂ ਇੱਕ ਅੱਜ ਕੱਲ੍ਹ ਸਾਇੰਸ ਦੇ ਅਨੁਸਾਰ ਬਹੁਤ ਦੂਰ ਦੁਨੀਆਂ ਚਲੀ ਗਈ, ਚੰਦਰਮਾ ਦੇ ਹੋਰ ਤਾਰਿਆਂ ਦੇ ਬੜੀ ਖੋਜ ਕੀਤੀ ਹੈ ਆਕਾਸ਼ ਦੀ, ਜਿਹਨਾਂ ਨੇ ਇੱਕ ਆਕਾਸ਼ ਦੀ ਖੋਜ ਕਰਨੀ ਸ਼ੁਰੂ ਕੀਤੀ ਹੈ ਅਤੇ ਉਹ ਅਜੇ ਕਰ ਨਹੀਂ ਸਕੇ ਪੂਰੇ, ਪਤਾਲ ਵੱਲ ਤਾਂ ਅਜੇ ਜਾਇਆ ਨਹੀਂ ਗਿਆ ਉਹਨਾਂ ਦੇ ਚੱਲਦੇ ਹਾਂ। ਪਰ ਜਦੋਂ ਸ਼ੁਰੂ ਕਰਦੇ ਬਾਣੀ ਵਿੱਚ ਗੁਰੂ ਨਾਨਕ ਦੇਵ ਜੀ ਕਿਹਾ ਪਤਾਲਾ ਪਤਾਲ ਲੱਖ ਦਸ ਹਜ਼ਾਰ, ਉਹ ਏਡੇ ਵੱਡੇ ਸਾਇੰਸਦਾਨ ਨੂੰ ਅਸੀਂ ਛੱਡਦੇ ਹਾਂ, ਮਖੌਲ ਕਰਦੇ ਹਾਂ। ਪਰਮ ਸਤਿਕਾਰਯੋਗ ਸਾਧ ਸੰਗਤ, ਸੁਖਰਾ ਸਾਹਿਬ ਗਾਚੀ ਆਖੋ ਧੰਨ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ। ਵਿਚਾਰ ਆਪਣੇ ਤਕਰੀਬਨ ਸੁਣ ਲਏ ਨੇ, ਵਿੱਦਿਆ ਦੇ ਬਾਰੇ, ਵਿੱਦਿਅਕ ਸਿਮਰਨ ਬਾਰੇ ਬੀਬੀ ਬੈਂਸ ਕੌਰ ਨੇ ਕੋਈ ਕਸਰ ਨਹੀਂ ਛੱਡੀ, ਸਾਰੀਆਂ ਗੱਲਾਂ ਕਹਿ ਦਿੱਤੀਆਂ। ਮੈਂ ਜਿਹੜੀ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਉਹ ਤੁਹਾਨੂੰ ਆਖਣ ਦੀ ਕੋਸ਼ਿਸ਼ ਕਰਦਾ ਕਿ ਸਾਡਾ ਸਭ ਤੋਂ ਪਹਿਲਾ ਕੰਮ ਜਿਹੜਾ ਉਹ ਸਵੇਰੇ ਉੱਠਣਾ, ਸਣੇ ਕਿ ਅਸੀਂ ਇਸ਼ਨਾਨ ਕਰਨਾ, ਆਪਣੇ ਸਤਿਗੁਰੂ ਦੇ ਦੱਸੇ ਹੋਏ ਰਾਹ ਦੇ ਅਨੁਸਾਰ ਨਾਮ ਸਿਮਰਨ ਕਰਕੇ ਬਾਣੀ ਪੜ੍ਹ ਕੇ ਫਿਰ ਆਪਣੇ ਵਿਹਾਰ 'ਤੇ ਜਾਣਾ।
पर ये सारिया गल् सिर्फ पढ़न नाल या बाहरले कर्मा नाल ही संबंध नहीं रखदियां। इन्हां दा संबंध जिहड़ा है वह बहुता मन नाल है। जे तो पढ़ी है तीर्थ नावा जे तिस पावा, तो इहदे उत्ते पढ़ने वाले नूं विचार करके चलन की भी कोशिश करनी चाहिए कि उसनों मैं किस तरह चंगा लगा। जो असी इन पर विचार करांगे तो कुछ ना कुछ सानू जरूर प्राप्त होएगा। बच्चों नूं ठीक रस्ते पाउण विच बीबिया का बहुत वड्डा हिस्सा है, और अपने वास्ते तो खास करके, क्योंकि वड्डिया होके इस एक बीबी ने ही सस बनना, एक बीबी ने ही नूंह बनना, जिन्होंने साडे समाजिक कामों वास्ते काम करना है, खास करके विआह शादियों वास्ते। मैं अगे भी किसी तुहानू दस्या होएगा, कई बार इस तरह के विचार बन जाते हैं कि विआह विच गुरु घर का कोई खास मतलब नहीं है, तो अपने घर की गल है। इत्थे एक सुरजीत सिंह कड़ाम तो रहिंदा सिंह आउंदा हुंदा करे करे, मैं बहुत ही तफसील नाल नहीं, थोड़े जिहे शब्दों में तुहानू दसना चाहवांगा कि उसने लड़की का रिश्ता खुल्लिआं वल कर गया कर लिया, वह बीमार हो गया, बीमार होए दे उसके शरीर विचों प्राण चले गए, अगे जाके उसनू तकलीफ आई, गुरु प्रताप सिंह सच्चे पातशाह ने उसकी सहायता की, नाल ही उन्होंने एक गल आखी तू कुड़ी खुल्लिआं दे क्यों मंगी है। भाव ये गल अगले पासे भी जाके दुख देने वाली है। ये बहुत वड्डा हिस्सा बीबिया का है कि वह घर में यह वातावरण पैदा कर, लड़कियां ना व्याई जा आपस में, कई बार वेखन से आ जाता है कि रिश्तेदारी के गेट में पै के सह संघ वाला पासा इन्ना कमजोर हो जाता है, तो वो रिश्तेदारी वाला पासा खिंचता है अपने वालों, तो उस करके फिर आख्या जाता जी फलाना आदमी वो चढ़ाई कर गया, रिश्ता वो कर गया सी, रिश्ता घर तब कर वो कर गया, वो गया सी खुल्लिआं दा रिश्ता है, पर वो फलाना बंदा रिश्ता कर गया सी। पर ये कदे नहीं सोचते भई रिश्ता कर जाना तो दूर की गल है, जिन्हां दे विआह होण तों बाद बच्चे पैदा हो जाते हैं उस तों बाद भी आपस में अजोड़ हो जाता है, उस वास्ते कदे नहीं सोचते, ये सोचणगे भी वह फलाना बंदा रिश्ता कर गया। तो इन्हां गल्लां विच तगड़े होकर उद्यम करके इन्हां तों निकलना है, साध संगत वाले पासे आना है। तुसां ही बच्चों नूं ये गल दसनी कि बच्चा वड्डा होकर यह आखे मैं नामधारी हाँ, ये ना आखे मैं नरूला, मैं चावला, मैं रंधावा, मैं ढिलों हाँ, मैं फलाना। ये गल्लां सारिया जिहड़ियां ने तुसां माइयां ने बीबिया ने करनिया ने, तुहाडे जिम्मे ये चीज़ां ने, इन्हां नूं हुण तों विचारोगे। जदों बच्ची नूं इह जन्म तों ही पता हुंदा है कि मैं व्याही जाना है, तो फिर व्याह तों बाद मेरे वास्ते दाज जाना है, मेरे वास्ते आह चीज़ होनी है, फिर मैं उत्थे एक दिन सहुरे रह के तो फिर मैं वापस आ जाना है, फिर किन्ने चिर बाद उन्हें कई कुछ सलजगन बना के लैके जाना है। ये सारी चीज़ा थोड़े कन्नों में पैदा ने, इतने जो तुम आते हो उन्होंने क्ढन वास्ते ही इतने चारा करना चाहिए और इतने जतन करना चाहिए। तो मैं जी पहली गल तुहानू आखी सी उहदे ते ही आ के फिर गल मुकाउणी है। तेरे अनेक पढ़ा बहुत सिमृत शास्त्र जी, कर क्रिया खट कर्म करंता, से भगत भरे जन नानक जी, जो भाव है मेरे हर भगवंता। असी किस तरह उसनू चंगे लगीए वो अनुसार चलन की कोशिश करनी है। मैं इन्नी शब्द आके अगे लाऊं।